ਯੋ ਰੇਡੀਓ ਕਸ਼ਮੀਰ ਜੰਮੂ ਹੈ। ਆਸਿਫ ਖਾਲਿਕ ਪਸਵਾਲ ਅਤੇ ਅਨਵਰ ਚੌਧਰੀ ਕੋਲੋਂ ਖਬਰ ਸੁਣੋ। ਭਾਰਤੀ ਵਜ਼ੀਰ ਖਾਰਜਾ ਐਸ ਜੈ ਸ਼ੰਕਰ ਨੇ ਕਿਹਾ ਕਿ ਭਾਰਤ ਕਦੇ ਵੀ ਕਸ਼ਮੀਰ ਮਸਲਾ ਵਰਤੀ ਜਾਂ ਅਫਰੀਕੀ ਮਦਾਖਲਤ ਤਸਲੀਮ ਨਹੀਂ ਕਰੇਗਾ। ਅਦਾਲਤ ਉਜ਼ਮਾ ਨੇ ਆਇਨ ਕੀ ਦਫ਼ਾ 370 ਨਾ ਹਟਾਇਆ, ਜਾਣ ਵਰ ਦਾਇਰਸ਼ੁਦਾ ਤਮਾਮ ਅਰਜ਼ੀਆਂ ਔਰ ਸੁਣਵਾਈ 14 ਨਵੰਬਰ ਨਾ ਕਰਨ ਕੋ ਫੈਸਲੋ ਕੀ ਹੋਇਆ। ਦਰਬਾਰ ਮੂਵ ਕਾ ਤਮਾਮ ਦਫ਼ਤਰ ਪੰਜੀ ਔਰ 26 ਅਕਤੂਬਰ ਨਾ ਸ੍ਰੀਨਗਰ ਮਾ ਬੰਦ ਹੋ ਗਏ, 4 ਨਵੰਬਰ ਨਾ ਜੰਮੂ ਮਾ ਦੁਬਾਰਾ ਖੁੱਲ ਜਾਏਗਾ। ਦਾ ਪਾਕਿਸਤਾਨ ਕੀ ਤਰਫੋਂ ਫਾਇਰ ਬੰਦੀ ਕੀ ਇੱਕ ਹੋਰ ਖਿਲਾਫ਼ ਵਰਜ਼ੀ ਕੀ ਗਈ ਹੈ ਔਰ ਭਾਰਤੀ ਫੌਜੀਆਂ ਕੀ ਤਰਫੋਂ ਮੁਅੱਤਰ ਜਵਾਬ ਦਿੱਤੋ ਗਿਓ ਹੈ। ਖਬਰਾਂ ਕੀ ਤਫਸੀਲ ਨਾਲ ਪਹਿਲਾਂ ਅਨਵਰ ਚੌਧਰੀ। ਵਜ਼ੀਰ ਖਾਰਜਾ ਐਸ ਜੈ ਸ਼ੰਕਰ ਨੇ ਕਿਹਾ ਕਿ ਭਾਰਤ ਕੋ ਕਈ ਦਹਾਈਆਂ ਤੋਂ ਯੋ ਮੌਕਫ ਬੜੋ ਵਾਜ਼ਾ ਹੈ ਕਿ ਭਾਰਤ ਕਸ਼ਮੀਰ ਕਾ ਮਸਲਾ ਔਰ ਕਿਸੇ ਵੀ ਤੀਜਾ ਫਰੀਕ ਕੀ ਮਦਾਖਲਤ ਕਾ ਹੱਕ ਮਾਨ ਨਹੀਂ ਹੈ ਔਰ ਭਾਰਤ ਔਰ ਪਾਕਿਸਤਾਨ ਦੋ ਮੁਲਕ ਆਪਸ ਮੇਂ ਮਿਲ ਕੇ ਇਸ ਮਸਲਾ ਔਰ ਗੱਲਬਾਤ ਕਰ ਸਕੇ। ਜ਼ਰਾਇ ਅਬਲਾਗ ਕਾ ਲੋਕਾਂ ਨਾਲ ਗੱਲਬਾਤ ਕਰਦਾ ਹਾਂ। ਵਜ਼ੀਰ ਖਾਰਜਾ ਨੇ ਵਾਸ਼ਿੰਗਟਨ ਮਾ ਕਿਹਾ ਕਿ ਕਿਸੇ ਵੀ ਤੀਜਾ ਫਰੀਕ ਕੀ ਮਦਾਖਲਤ ਕੀ ਕੋਈ ਲੋੜ ਨਹੀਂ ਹੈ ਔਰ ਜਿਹੜੀ ਵੀ ਗੱਲਬਾਤ ਹੋਏਗੀ ਵਾ ਦੋ ਤਰਫਾ ਹੀ ਹੋਏਗੀ। ਉਨੇ ਮਜ਼ੀਦ ਕਿਹਾ ਕਿ ਭਾਰਤ ਨੇ ਆਲਮੀ ਬਰਾਦਰੀ ਨਾ ਦੱਸ ਦਿੱਤੋ ਹੈ ਕਿ ਦਫ਼ਾ 370 ਨਾ ਹਟਾਉਣ ਕੋ ਮਾਮਲੋ ਭਾਰਤ ਕੋ ਇੱਕ ਅੰਦਰੂਨੀ ਮਾਮਲੋ ਹੈ। ਵਜ਼ੀਰ ਆਜ਼ਮ ਨਰਿੰਦਰ ਮੋਦੀ ਅੱਜ ਨਵੀਂ ਦਿੱਲੀ ਮਾ ਇਖਤਾਮੀ ਤਕਰੀਬ ਜਿਹੜੀ ਕਿ ਅਰੋਗਿਆ ਮੰਥਨ ਦਾ ਸਿਲਸਿਲਾ ਮਾ ਕਰਵਾਈ ਗਈ ਹੈ ਕਿ ਸਦਾਰਤ ਕਰੇਗਾ। ਕੌਮੀ ਸਿਹਤ ਅਥਾਰਟੀ ਕੀ ਤਰਫੋਂ ਯਾਦ ਰੋਜ਼ਾ ਤਕਰੀਬ ਮੁਨਕਦ ਕਰਵਾਈ ਗਈ ਹੈ। ਇਸ ਮੌਕਾ ਪਰ ਜਨਾਬ ਮੋਦੀ ਇੱਕ ਨਵੀਂ ਮੋਬਾਈਲ ਐਪਲੀਕੇਸ਼ਨ ਆਯੁਸ਼ਮਾਨ ਭਾਰਤ ਔਰ ਆਯੁਸ਼ਮਾਨ ਭਾਰਤ ਸਟਾਰਟਅਪ ਗ੍ਰੈਂਡ ਚੈਲੰਜ ਕੋ ਵੀ ਇਫਤਤਾਹ ਕਰੇਗਾ ਔਰ ਵੇ ਆਯੁਸ਼ਮਾਨ ਭਾਰਤ ਤੋਂ ਮੁਸਤਫੀਦ ਹੋਣ ਵਾਲੇ ਲੋਕਾਂ ਨਾਲ ਵੀ ਮੁਲਾਕਾਤ ਕਰੇਗਾ। ਮਰਕਜ਼ੀ ਵਜ਼ੀਰ ਜੀ ਕਿਸ਼ਨ ਰੈਡੀ ਨੇ ਕਿਹਾ ਹੈ ਕਿ ਜੰਮੂ ਕਸ਼ਮੀਰ ਮਾ ਹਾਲਾਤ ਮਾਮੂਲ ਉਪਰ ਆ ਗਿਆ ਹੈ ਔਰ ਮਰਕਜ਼ ਕੀ ਉਮੀਦ ਕੇ ਮੁਤਾਬਕ ਅਮਨ ਬਹਾਲ ਹੋ ਗਿਆ ਹੈ। ਨਵੀਂ ਦਿੱਲੀ ਮਾ ਨੁਮਾਇੰਦਾ ਨਾਲ ਗੱਲਬਾਤ ਕਰਦਾ ਹਾਂ। ਵਜ਼ੀਰ ਮੌਸੂਫ ਨੇ ਕਿਹਾ ਕਿ ਆਵਾਮ ਨਾ ਚੱਲਣ ਫਿਰਨ ਕੀ ਪੂਰੀ ਆਜ਼ਾਦੀ ਹਾਸਲ ਹੈ ਔਰ ਮੁਲਕ ਕਾ ਵੱਖ ਵੱਖ ਹਿੱਸਾ ਤੇ ਨਵਾਂ ਨਿਕਾਰ ਵੀ ਉੱਤਰ ਪੁੱਜ ਰਿਹਾ ਹੈ। ਅਦਾਲਤ ਉਜ਼ਮਾ ਨੇ ਮਰਕਜ਼ ਨਾ 4 ਹਫ਼ਤਾਂ ਕੋ ਵਕਤ ਦਿੱਤੋ ਹੈ ਜਿਵੇਂ ਦਫ਼ਾ 370 ਹਟਾਏ ਜਾਣ ਵਰ ਦਾਇਰ ਕੀ ਗਈ ਅਰਜ਼ੀਆਂ ਵਰ ਜਵਾਬੀ ਬਿਆਨ ਹਲਫੀ ਦਾਇਰ ਕਰੇ। ਸੁਪਰੀਮ ਕੋਰਟ ਨੇ ਇਹ ਅਰਜ਼ੀ 14 ਨਵੰਬਰ ਤੇ ਸੁਣ ਕੋ ਫੈਸਲੋ ਕੀ ਹੋਇਆ। 5 ਜੱਜਾਂ ਕੀ ਆਇਨੀ ਬੈਂਚ ਕੀ ਸਦਾਰਤ ਕਰਨ ਵਾਲਾ ਜੱਜ ਜਸਟਿਸ ਐਨ ਵੀ ਰਮਾਨਾ ਨੇ ਕਿਹਾ ਕਿ ਮਰਕਜ਼ ਤੇ ਰਿਆਸਤੀ ਇੰਤਜ਼ਾਮੀਆਂ ਨੂੰ ਮੁਨਾਸਿਬ ਵਕਤ ਦਿੱਤੋ ਜਾਣਾ ਚਾਹੀਏ ਤਾਂ ਜੇ ਦਾਅਵੋ ਔਰ ਜਵਾਬੀ ਦਾਅਵੋ ਦਾਇਰ ਹੋਣ ਤੋਂ ਬਾਅਦ ਸੁਣਵਾਈ ਸ਼ੁਰੂ ਕੀ ਜਾ ਸਕੇ। ਅਦਾਲਤ ਉਜ਼ਮਾ ਨੇ ਮਜ਼ੀਦ ਦੱਸਿਆ ਹੈ ਕਿ ਰਿਆਸਤੀ ਇੰਤਜ਼ਾਮੀਆਂ ਕੀ ਤਰਫੋਂ ਜਵਾਬ ਮਿਲਣ ਤੋਂ ਬਾਅਦ ਦਰਖਾਸਤ ਗੁਜ਼ਾਰਾਂ ਨੂੰ ਵੀ ਇੱਕ ਹਫ਼ਤਾ ਕੋ ਵਕਤ ਦਿੱਤੋ ਜੇਗੋ। ਕਾਬਲ ਜ਼ਿਕਰ ਹੈ ਕਿ ਇਸ ਸਿਲਸਿਲਾ ਮਾ ਮਜ਼ੀਦ ਅਰਜ਼ੀ ਦਾਇਰ ਕਰਨ ਵਰ ਅਦਾਲਤ ਨੇ ਰੋਕ ਲਾ ਦਿੱਤੀ ਹੈ। ਸ਼ਸ਼ਮਾਹੀ ਦਰਬਾਰ ਪੂਬ ਕਾ ਸਿਲਸਿਲਾ ਮਾ ਮੂਵ ਕਾ ਤਮਾਮ ਤਰ ਦਫ਼ਤਰ ਜਿਨਮਾ ਸਿਵਲ ਸੈਕਟਰੀਏਟ ਔਰ ਰਾਜ ਭਵਨ ਕਾ ਉਹ ਦਫ਼ਤਰ ਵੀ ਸ਼ਾਮਲ ਹੈ 25 ਔਰ 26 ਅਕਤੂਬਰ ਨਾ ਸ੍ਰੀਨਗਰ ਮਾ ਬੰਦ ਹੋ ਜਾਏਗਾ ਔਰ ਫਿਰ ਜੰਮੂ ਮਾ 4 ਨਵੰਬਰ ਨਾ ਦੁਬਾਰਾ ਖੁੱਲੇਗਾ। SRTC ਨਾ ਹਦਾਇਤ ਜਾਰੀ ਕੀ ਗਈ ਹੈ ਕਿ ਵੇ ਖਸੀ ਤਦਾਦ ਮਾ ਮੁਲਾਜ਼ਮਾਂ ਔਰ ਰਿਕਾਰਡ ਨਾ ਜੰਮੂ ਮੁੰਤਕਿਲ ਕਰਨ ਵਾਸਤੇ ਬੱਸਾਂ ਕੋ ਇੰਤਜ਼ਾਮ ਕਰੇ। ਜੰਮੂ ਕਾ ਮੁਲਾਜ਼ਮਾਂ ਨਾ ਜੰਮੂ ਲਿਆਉਣ ਵਾਸਤੇ 26 ਔਰ 27 ਅਕਤੂਬਰ ਨਾ ਔਰ ਵਾਦੀ ਕਸ਼ਮੀਰ ਕਾ ਮੁਲਾਜ਼ਮਾਂ ਨਾ 2 ਔਰ 3 ਨਵੰਬਰ ਨਾ ਜੰਮੂ ਲਿਆਉਣ ਵਾਸਤੇ ਇੰਤਜ਼ਾਮ ਕੀਤੇ ਗਏ ਹੈ। ਦਫ਼ਾ 370 ਕੀ ਮਨਸੂਖੀ ਕੇ ਬਾਅਦ ਯੋ ਪਹਿਲੋ ਦਰਬਾਰ ਪੂਫੇਗੋ। ਇਸੇ ਦੌਰਾਨ ਜੰਮੂ ਕਾ ਡਿਵੀਜ਼ਨਲ ਕਮਿਸ਼ਨਰ ਨੇ ਦਰਬਾਰ ਮੂਵ ਕਾ ਸਿਲਸਿਲਾ ਮਾ ਜੰਮੂ ਸੂਬਾ ਮਾ ਕੀਆ ਗਏ ਇੰਤਜ਼ਾਮਾਤ ਕੋ ਜਾਇਜ਼ਾ ਲਿਆ ਔਰ ਤਮਾਮ ਤਰ ਮੁਤਲਕਾ ਅਫਸਰ ਨਾ ਹਦਾਇਤ ਜਾਰੀ ਕੀ ਕਿ ਦਰਬਾਰ ਮੂਵ ਕਾ ਸਿਲਸਿਲਾ ਮਾ ਤਮਾਮ ਤਰ ਇੰਤਜ਼ਾਮਾਤ ਬਾਰ ਵਕਤ ਔਰ ਅਹਸਨ ਤਰੀਕੇ ਨਾਲ ਕੀਆ ਜਾਏ। ਅੱਜ ਜੰਮੂ ਮਾ ਦੋ ਅਸ਼ਖਾਸ ਨਾ ਕੁਝ ਮਵਾਦ ਸਮੇਤ ਗ੍ਰਿਫ਼ਤਾਰ ਕਰ ਲਿਓ ਕਿਉਂ ਹੈ ਔਰ ਯੋ ਮਵਾਦ ਮੁਸ਼ਤਬਾ ਤੌਰ ਉਪਰ ਧਮਾਕਾ ਖੇਜ਼ ਹੋ ਸਕੇ। ਯੋ ਮਵਾਦ ਇੱਕ ਬੱਸ ਵਿਚ ਬਰਾਮਦ ਕੀਓ ਕਿਉਂ ਇੱਕ ਸਰਕਾਰੀ ਤਰਜਮਾਨ ਕੋ ਹਵਾਲੇ ਦਿੱਤਾ। PTI ਨੇ ਦੱਸਿਆ ਹੈ ਕਿ 100 ਮਿਲ ਨਵਰ ਪੁਲਿਸ ਨੇ ਇਸ ਬੱਸ ਨਾ BC ਰੋਡ ਪਰ ਰੋਕਿਓ ਔਰ ਬੱਸ ਵਿਚੋਂ ਕਰੀਬਨ 15 ਕਿਲੋ ਯੋ ਮਵਾਦ ਬਰਾਮਦ ਕੀਓ ਗਿਓ ਔਰ ਇਸ ਸਿਲਸਿਲਾ ਮਾ ਦੋ ਬੰਦਾ ਨਾ ਹਿਰਾਸਤ ਮਾ ਲੈ ਕੇ ਉਨ ਤੇ ਪੁੱਛਤਾਛ ਸ਼ੁਰੂ ਹੋ ਗਈ ਹੈ। ਇਹ ਖਬਰ ਤਮ ਰੇਡੀਓ ਕਸ਼ਮੀਰ ਜੰਮੂ ਤੇ ਸੁਣ ਰਿਹਾ ਹੈ। ਖਬਰਾਂ ਕਾ ਬਾਕੀ ਹਿੱਸਾ ਨਾਲ ਆਸਿਫ ਖਾਲਿਕ ਪੋਸਵਾਲ। ਹਫਾਜ਼ਤੀ ਏਜੰਸੀਆਂ ਨੇ ਜੰਮੂ ਕਸ਼ਮੀਰ ਮਾ ਭਾਰਤ ਔਰ ਪਾਕਿਸਤਾਨ ਦੀ ਸਰਹੱਦਾਂ ਵਰ 20 ਐਸੀ ਜਗ੍ਹਾ ਦੀ ਨਿਸ਼ਾਨਦੇਹੀ ਕੀ ਹੈ ਜਿੱਥੋਂ ਦਰਾਂਦਾਜ਼ੀ ਹੋ ਇਤਮਾਲ ਥੋ। ਇਨ ਜਗ੍ਹਾ ਵਰ ਹਫਾਜ਼ਤੀ ਦਸਤਾਂ ਦੀ ਤਰਫੋਂ ਕਸੀਰ ਸਤਰੀ ਹਫਾਜ਼ਤੀ ਇੰਤਜ਼ਾਮਾਤ ਕੀਆ ਗਿਆ ਹੈ ਤਾਂ ਜੇ ਦਰਾਂਦਾਜ਼ੀ ਨਾ ਨਾਕਾਮ ਬਣਾਇਆ ਜਾ ਸਕੇ।
PTI ਦੀ ਇੱਕ ਰਿਪੋਰਟ ਦੇ ਮੁਤਾਬਕ ਕਰੀਬਨ ਪਿਛਲਾ 2 ਮਹੀਨਾ ਮਾ 60 ਮਿਲੀਟੈਂਟਾਂ ਨੇ ਲਾਈਨ ਆਫ ਕੰਟਰੋਲ ਤੋਂ ਵਾਦੀ ਮਾ ਦਰੰਦਾਜ਼ੀ ਕੀ ਹੈ ਔਰ ਕਠੂਆ, ਸਾਂਬਾ, ਜੰਮੂ, ਰਜੌਰੀ, ਪੁੰਛ, ਬਾਰਾਮੂਲਾ, ਬਾਂਡੀਪੁਰਾ ਅਤੇ ਕੁਪਵਾੜਾ ਜ਼ਿਲ੍ਹਾ ਮਾ ਸਰਹੱਦਾਂ ਵਾਰ ਹਿਫਾਜ਼ਤੀ ਇੰਤਜ਼ਾਮਾਂ ਡਾਢਾ ਕੀਆ ਗਿਆ ਹੈ। ਪੁਲਿਸ ਥਾਣਾ ਔਰ ਪੁਲਿਸ ਚੌਕੀਆਂ ਨਵੇਂ ਹੁਸ਼ਿਆਰ ਰਹਿਣ ਵਾਸਤੇ ਕਿਹਾ ਗਿਆ ਹੈ। ਜ਼ਰੀਆਂ ਨੇ ਦੱਸਿਆ ਹੈ ਕਿ ਬੈਨ ਅਲਾਕਵਾਮੀ ਸਰਹੱਦਾਂ ਵਾਰ ਸਖ਼ਤ ਚੌਕਸੀ ਵਰਤੀ ਜਾ ਰਹੀ ਹੈ ਤਾਂ ਜੋ ਦਹਿਸ਼ਤਗਰਦਾਂ ਦੀ ਕਿਸੇ ਵੀ ਕੋਸ਼ਿਸ਼ ਨਾਲ ਨਾਕਾਮ ਬਣਾਇਆ ਜਾ ਸਕੇ। ਵਜ਼ੀਰ ਦਿਫਾ ਰਾਜਨਾਥ ਸਿੰਘ ਨੇ ਕਿਹਾ ਹੈ ਕਿ ਫਾਈਨੈਂਸ਼ੀਅਲ ਐਕਸ਼ਨ ਟਾਸਕ ਫੋਰਸ ਕਿਸੇ ਵੀ ਵਕਤ ਪਾਕਿਸਤਾਨ ਨਾਲ ਸਿਆਹ ਫਹਿਰਿਸਤ ਮਾ ਸ਼ਾਮਲ ਕਰਨ ਕੋ ਹੁਕਮ ਸੁਣਾ ਸਕੇ। ਦਿਫਾਈ ਐਤਸਾਬੀ ਮਹਿਕਮਾ ਕਾ ਦਿਨ ਕਾ ਮੌਕਾ ਔਰ ਬੋਲਤਾ ਵਾਂ ਵਜ਼ੀਰ ਮੌਸੂਫ ਨੇ ਨਵੀਂ ਦਿੱਲੀ ਮਾ ਕਿਹਾ ਹੈ ਕਿ ਜ਼ਿਆਦਾ ਅਸਕਰੀਅਤ ਔਰ ਗਲਤ ਪਾਲਿਸੀਆਂ ਵਰ ਆਪਣੋ ਧਿਆਨ ਮਰਕੂਜ਼ ਕਰਨ ਦੀ ਵਜ੍ਹਾ ਤੋਂ ਹੀ ਪਾਕਿਸਤਾਨੀ ਵਜ਼ੀਰ ਆਜ਼ਮ ਇਮਰਾਨ ਖਾਨ ਆਲਮੀ ਤਕਰੀਬ ਮਾ ਹਿੱਸਾ ਲੈਣ ਵਾਸਤੇ ਆਪਣੇ ਵਾਸਤੇ ਇੱਕ ਪਰਵਾਜ਼ ਕੋ ਇੰਤਜ਼ਾਮ ਵੀ ਨਹੀਂ ਕਰ ਸਕਿਆ। ਉਹਨਾਂ ਨੇ ਕਿਹਾ ਕਿ FATF ਨੇ ਅਗਸਤ ਮਹੀਨਾ ਮਾ ਪਾਕਿਸਤਾਨ ਨਾਲ ਸਿਆਹ ਫਹਿਰਿਸਤ ਮਾ ਸ਼ਾਮਲ ਕੀਓ ਥੋ। ਪਾਕਿਸਤਾਨ ਦੀ ਤਰਫੋਂ ਜ਼ਿਲ੍ਹਾ ਕਠੂਆ ਅਤੇ ਪੁੰਛ ਮਾ ਗੋਲਾ ਬਾਰੀ ਨਾਲ ਇੱਕ BSF ਜਵਾਨ ਜ਼ਖਮੀ ਹੋ ਗਿਆ ਹੈ। ਜਵਾਨ ਉਸ ਵਕਤ ਜ਼ਖਮੀ ਹੋਇਆ ਜਦ ਉਸਕੀ ਚੌਕੀ ਦੇ ਕੋਲ ਇੱਕ ਮਾਰਟਰ ਗੋਲੋ ਫਟ ਗਿਓ। ਯੋ ਵਾਕਿਓ ਕਠੂਆ ਮਨਿਆਰੀ ਹੀਰਾਨਗਰ ਸੈਕਟਰ ਮਾ ਪੇਸ਼ ਆਇਓ। ਜ਼ਰੀਆਂ ਨੇ ਦੱਸਿਓ ਜੀ 8:15 ਵਰ ਪਾਕਿਸਤਾਨ ਦੀ ਤਰਫੋਂ ਹੋਣ ਵਾਲੀ ਫਾਇਰਿੰਗ ਕੋ ਮੌਸਰ ਜਵਾਬ ਦਿੱਤੋ ਗਿਓ ਹੈ ਔਰ ਜ਼ਖਮੀ ਜਵਾਨ ਨਾਲ ਹਸਪਤਾਲ ਮਾ ਭਰਤੀ ਕੀਓ ਗਿਓ ਹੈ ਜਿੱਤ ਉਸਕੀ ਹਾਲਤ ਮਾ ਸੁਧਾਰ ਦੱਸਿਓ ਜਾ ਰਿਹਾ ਹੈ। ਜੰਮੂ ਅਰਨੀਆ ਸੈਕਟਰ ਮਾ ਪਿਛਲੇ ਹਫਤੇ BSF ਕੋ ਇੱਕ ਜਵਾਨ ਜੜੋ ਕਿ ਇੱਕ ਨਿੱਕੀ ਨਦੀ ਮਾ ਡੁੱਬ ਕੇ ਮਰ ਗਿਓ ਥੋ ਉਸਕੀ ਲਾਸ਼ ਪਾਕਿਸਤਾਨੀ ਰੇਂਜਰਾਂ ਨੇ ਅੱਜ ਬਰਾਮਦ ਕਰ ਲਈ ਹੈ। ਯੋ ਜਵਾਨ ਉਸ ਵਕਤ ਲਾਪਤਾ ਹੋ ਗਿਓ ਥੋ ਜਦ ਭਾਰਤ ਪਾਕਿਸਤਾਨ ਬੈਨ ਅਲਾਕਵਾਮੀ ਸਰਹੱਦ ਵਰ ਗਸ਼ਤ ਕਰ ਰਹੇ ਥੋ। ਪਰਿਤੋਸ਼ ਮੰਡਲ ਦੀ ਲਾਸ਼ ਪਾਕਿਸਤਾਨ ਸਰਜ਼ਮੀਨ ਵਰ ਮਿਲੀ ਹੈ। ਲਾਸ਼ ਬਰਾਮਦ ਹੋਣ ਵਰ ਪਾਕਿਸਤਾਨ ਰੇਂਜਰਾਂ ਨੇ ਸਰਹੱਦ ਹਿਫਾਜ਼ਤੀ ਫੌਜ ਨਾਲ ਇਸ ਬਾਰੇ ਦੱਸਿਓ। ਤਰਜਮਾਨ ਨੇ ਦੱਸਿਓ ਜੇ ਪਾਕਿਸਤਾਨ ਜਵਾਨ ਦੀ ਲਾਸ਼ ਨਾ ਜੰਮੂ ਮਾ ਭਾਰਤ ਕੇ ਹਵਾਲਾ ਕਰ ਦਿੱਤੋ ਗਿਓ ਹੈ। ਜ਼ਿਲ੍ਹਾ ਡੋਡਾ ਮੈਂ ਇੱਕ ਸੜਕ ਹਾਦਸਾ ਕੇ ਦੌਰਾਨ ਇੱਕ ਸ਼ਖਸ ਕੀ ਮੌਤ ਔਰ ਦੋ ਦੂਜਾ ਜ਼ਖਮੀ ਹੋ ਗਿਆ ਹੈ। ਯੋ ਹਾਦਸੋ ਉਸ ਵੇਲੇ ਪੇਸ਼ ਆਇਓ ਜਦ ਇੱਕ ਕਾਰ ਨੰਬਰੀ JK0BG6700 ਸੜਕ ਵਰੋਂ ਰੁੜ ਗਿਆ ਇੱਕ ਖਾਈ ਮਾਂ ਜਾ ਪਈ। ਯੋ ਹਾਦਸੋ ਬਟੋਦ ਕਿਸ਼ਤਵਾੜ ਕੌਮੀ ਸ਼ਾਹਰਾਵਰ ਜੰਗਲਵਾਰ ਗ੍ਰਾਂ ਕੇ ਨੇੜੇ ਪੇਸ਼ ਆਇਓ। ਮਰਨ ਵਾਲਾ ਸ਼ਖਸ ਦੀ ਸ਼ਨਾਖਤ ਆਯੂਸ਼ ਕੁਮਾਰ ਵਾਲਦ ਅਵਤਾਰ ਸਿੰਘ ਦਾ ਤੌਰਵਰ ਕੀ ਗਈ ਹੈ। ਜ਼ਖਮੀ ਹੋਇਆ ਸ਼ਖਸ ਨਾਲ ਡੋਡਾ ਹਸਪਤਾਲ ਮਾਂ ਦਾਖਲ ਕਰਾਇਆ ਗਿਆ ਹੈ। ਉਨਕੀ ਹਾਲਤ ਖਤਰਾ ਤੋਂ ਬਾਹਰ ਦੱਸੀ ਗਈ ਹੈ। ਮੋਮੀ ਲਿਫਾਫਾਂ ਅਤੇ ਦੀਗਰ ਮੋਮੀ ਅਸ਼ੀਆ ਜਿਹੜੀ ਜੇ ਇੱਕ ਵਾਰੀ ਇਸਤੇਮਾਲ ਕੀਜੇ ਉਨਗਾ ਬੁਰਾ ਅਸਰਾਤ ਬਾਰੇ ਲੋਕਾਂ ਨਾਲ ਬੇਦਾਰ ਕਰਨ ਦੀ ਖਾਤਰ ਅੱਜ ਡੋਡਾ ਕਸਬਾ ਮਾਂ ਇੱਕ ਬੜੀ ਰੈਲੀ ਕੱਢੀ ਗਈ। ਰੈਲੀ ਮਾਂ ਸਰਕਾਰੀ ਔਰ ਨਿੱਜੀ ਸਕੂਲਾਂ ਦਾ ਤਾਲਬ ਇਲਮਾਂ ਨੇ ਹਿੱਸਾ ਲਿਓ। ਉਨ ਤਾਲਬ ਇਲਮਾਂ ਨੇ ਹੱਥਾਂ ਮਾਂ ਕਤਬਾ ਚਾਹਿਆ ਵਾ ਥਾ ਜਿਨ੍ਹਾਂ ਵਰ ਮੋਮੀ ਅਸ਼ੀਆ ਦੇ ਖਿਲਾਫ਼ ਨਹਿਰਾ ਲਿਖਿਆ ਵਾ ਥਾ। ਇੰਤਜ਼ਾਮੀਆ ਨੇ ਦੱਸਿਓ ਜੀ ਇਸ ਕਿਸਮ ਦਾ ਬੇਦਾਰੀ ਪ੍ਰੋਗਰਾਮਾਂ ਨਾਲ ਪਲਾਸਟਿਕ ਦਾ ਇਸਤੇਮਾਲ ਮਾਂ ਕਾਫ਼ੀ ਕਮੀ ਆਈ ਹੈ। ਇਸ ਮੌਕਾ ਵਰ ਬੋਲਤਾ ਵਾਂ ਸਰਕਾਰੀ ਤਰਜਮਾਨ ਨੇ ਇਸ ਤਰ੍ਹਾਂ ਕਿਹਾ। 2 ਅਕਤੂਬਰ ਤੋਂ ਹਮਾਰਾ ਪਲਾਸਟਿਕ ਵੇਸਟ ਕਾ ਅਭਿਆਨ ਚੱਲ ਰਹਾ ਹੈ। ਅਵੇਅਰ ਕਰਨਾ ਹੈ ਕਿ ਪਲਾਸਟਿਕ ਜੋ ਹਟਾਣਾ ਆਪਣੀ ਲਾਈਫ ਕੋ ਬਚਾਣਾ ਹੈ। ਹਮਾਰਾ ਯਹੀ ਇੱਕ ਦੀਮ ਥਾ ਔਰ ਲੋਗੋਂ ਸੇ ਵੀ ਹਮ ਕੰਟੈਕਟ ਕਰ ਰਹੇ ਹੈ ਕਿ ਪਲਾਸਟਿਕ ਕੋ ਟੋਟਲੀ ਖਤਮ ਕਰ ਦੇਣਾ ਹੈ, ਕਿਉਂਕਿ ਪਲਾਸਟਿਕ ਵੇਸਟ ਜੋ ਹਮਾਰੀ ਲਾਈਫ ਕੇ ਲਈ ਇੱਕ ਖਤਰਾ ਹੀ ਹੈ। ਕਿਤਨਾ ਕੈਮੀਕਲ ਜੋ ਹੈ ਯੇ ਆ ਰਹਾ ਹੈ ਉਸਸੇ ਹਮਾਰੀ ਸਿਹਤ ਕੋ ਨੁਕਸਾਨ ਹੋ ਰਹਾ ਹੈ। ਹਮ ਯਹੀ ਅਵੇਅਰਨੈਸ ਦਿਲਾ ਜੋ ਪਲਾਸਟਿਕ ਜੋ ਹੈ ਉਸਕੋ ਖਤਮ ਕਰ ਦੇਣਾ ਹੈ। ਆਖਿਰ ਮਾ ਖਾਸ ਖਬਰ ਇੱਕ ਵਾਰੀ ਫੇਰ। ਭਾਰਤੀ ਵਜ਼ੀਰ ਖਾਰਜਾ ਐਸ ਜੈਸ਼ੰਕਰ ਨੇ ਕਿਹਾ ਕਿ ਭਾਰਤ ਕਦੇ ਵੀ ਕਸ਼ਮੀਰ ਮਸਲਾ ਵਰਤੀ ਜਾਂ ਫਰੀਕ ਦੀ ਮੁਦਾਖਲਤ ਤਸਲੀਮ ਨਹੀਂ ਕਰੇਗੂ। ਅਦਾਲਤ ਉਜ਼ਮਾ ਆਇਨ ਦੀ ਦਫ਼ਾ 370 ਨਾਲ ਹਟਾਇਆ ਜਾਣ ਵਰ ਦਾਇਰਸ਼ੁਦਾ ਤਮਾਮ ਅਰਜ਼ੀਆਂ ਵਰ ਸੁਣਵਾਈ 14 ਨਵੰਬਰ ਨਾ ਕਰੇਗੀ। ਦਰਬਾਰਮੂਹ ਕਾ ਤਮਾਮ ਦਫ਼ਤਰ 25 ਔਰ 26 ਅਕਤੂਬਰ ਨਾਲ ਸ੍ਰੀਨਗਰ ਮਾ ਬੰਦ ਹੋ ਗਏ। 4 ਨਵੰਬਰ ਨਾਲ ਜੰਮੂ ਮਾ ਦੁਬਾਰਾ ਖੁੱਲ ਜਾਏਗਾ। ਤੇ ਪਾਕਿਸਤਾਨ ਕੀ ਤਰਫੋਂ ਫਾਇਰਬੰਦੀ ਕੀ ਇੱਕ ਹੋਰ ਖਿਲਾਫ਼ ਵਰਜ਼ੀ ਕੀ ਗਈ ਹੈ ਔਰ ਭਾਰਤੀ ਫੌਜੀਆਂ ਕੀ ਤਰਫੋਂ ਮੁਅੱਸਰ ਜਵਾਬ ਦਿੱਤੋ ਕਿਉਂ ਹੈ। ਇਸ ਕਨਾਲੀ ਖਬਰਾਂ ਕਾ ਯੂ ਬੁਲੇਟਿਨ ਖਤਮ ਹੋਊ।